सारेगामा कारवां डिजिटल ऑडियो प्लेयर। इस तोहफे में है 5000 सुनहरे गाने और कुछ यादें। तो सब वीकेंड क्लासिक रेडियो शो बिल्कुल मिस नहीं करना। देखो हर रिलीज, चैनल नु सब्सक्राइब करो, बेल आइकन नपो ते हर एपिसोड दी नोटिफिकेशन पाओ। पंजाबी साहित्य सभ्याचार दे इन्ने रूप हन कि हर पहलू नू समझन ते उस नू मानन लई एक जन्म भी कट पै सकता है। तुसी सुन रहे हो वीकेंड क्लासिक रेडियो शो सारेगामा पंजाबी यूट्यूब चैनल ते खुशबू दे नाल। अज इस एपिसोड विच तुहानू कई कलाकारां दी आवाज़ सुनन नू मिलेगी, फिर चाहे ओ केदीप होण या सुरिंदर कौर जी, जगजीत सिंह या आसा सिंह मस्ताना, क्योंकि इन्हां सब नाल ओ ना जुड़िया है जिस बारे अज मैं गल करांगी। पंजाबी साहित्य दे मशहूर कवि शिव कुमार बटालवी साहब, इन्हां दे बोलां नाल गीत गाउण दी शुरुआत केदीप जी ने कीती सी। तो चलो असीं भी उन्हां दे ही गीत नाल प्रोग्राम शुरू करदे हां। पेश है एक कुड़ी जिहदा नाम मोहब्बत। लौट के वीकेंड क्लासिक रेडियो शो ते कई किस्से कई कहानियां खुशबू दे नाल। एक कुड़ी जिहदा नाम मोहब्बत, गुम है गुम है गुम है। एक कुड़ी जिहदा नाम मोहब्बत, गुम है गुम है गुम है। साध मुरादी सोनी फब्बत, गुम है गुम है गुम है। एक कुड़ी गुम है गुम है। सूरत उस दी परियां वर्गी, सीरत दियो मरियम लगदी। हसदी है ता फुल चढ़ देने, तुरदी है ता गजल है लगदी। लम सलमी सरू कददी, उम्र अजे है मर के अगदी। पर नैना दी गल समझदी, एक कुड़ी जिहदा नाम मोहब्बत, गुम है गुम है गुम है। एक कुड़ी गुम है गुम है। उस कुड़ी नू मेरी सौं है, उस कुड़ी नू अपनी सौं है, उस कुड़ी नू सब दी सौं है। उस कुड़ी नू जगदी सौं है, उस कुड़ी नू रब दी सौं है। जे किते पढ़दी सुनदी होवे, जूंदी जाओ मर रही होवे। इक वारी आके मिल जावे, वफा मेरी नू दाग न लावे, वफा मेरी नू दाग न लावे। नहीं तो मेथों जिया न जांदा, गीत कोई लिखिया न जांदा। एक कुड़ी जिहदा नाम मोहब्बत, गुम है गुम है गुम है। एक कुड़ी एक कुड़ी एक कुड़ी। अख काशनी नीक मेरी अख काशनी, दूजा रात दे नींद रे ने मारिया।
ਸ਼ੀਸ਼ੇ ਨੂੰ ਤਰੇੜ ਪੈ ਗਈ ਵਾਲ ਵਾਉਂਦੀ ਨੇ ਧਿਆਨ ਜਦੋਂ ਮਾਰਿਆ ਨੀ ਇੱਕ ਮੇਰੀ ਅੱਖ ਕਾਸ਼ਨੀ ਇੱਕ ਮੇਰੀ ਸੱਸ ਨੀ ਬੁਰੀ ਪੈਣੀ ਰੋਈ ਦੇਖ ਕੇ ਕਰਦਾ ਕਾਲੀ ਗੱਲੇ ਕੱਥੇ ਵੀਰ ਪੁੰਨਦੀ ਨਿੱਤ ਦੇਵੇ ਮੇਰੇ ਮਾਪਿਆਂ ਨੂੰ ਗਾਲੀ ਨੀ ਕਿਹੜਾ ਉਸ ਚੰਦਰੀ ਦਾ ਨੀ ਕਿਹੜਾ ਉਸ ਚੰਦਰੀ ਦਾ ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ ਨੀ ਇੱਕ ਮੇਰੀ ਅੱਖ ਕਾਸ਼ਨੀ ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ ਇੱਕ ਮੇਰੀ ਅੱਖ ਕਾਸ਼ਨੀ ਮੇਰਾ ਦਿਓਰ ਨਿਕਲਾ ਦੂਜਾ ਮੇਰਾ ਦਿਓਰ ਨਿਕਲਾ ਪੈਣਾ ਗੋਰੀਆਂ ਰੰਨਾਂ ਦਾ ਸ਼ੌਂਕੀ ਟੁੱਕ ਟੁੱਕ ਨੇੜੇ ਬੈਠਦਾ ਰੱਖ ਸਾਹਮਣੇ ਰੰਗੀਲੀ ਚੌਂਕੀ ਨੀ ਇਸੇ ਗੱਲ ਤੋਂ ਡਰਦੀ ਨੀ ਇਸੇ ਗੱਲ ਤੋਂ ਡਰਦੀ ਅਜੇ ਤੀਕ ਵੀ ਨਾ ਕੁੰਡ ਨੂੰ ਉਤਾਰਿਆ ਨੀ ਇੱਕ ਮੇਰੀ ਅੱਖ ਕਾਸ਼ਨੀ ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ ਇੱਕ ਮੇਰੀ ਅੱਖ ਕਾਸ਼ਨੀ ਤੀਜਾ ਮੇਰਾ ਕੰਤ ਜਿਵੇਂ ਮੇਰਾ ਕੰਤ ਜਿਵੇਂ ਰਾਤ ਚਾਨਣੀ ਚ ਦੁੱਧ ਦਾ ਕਟੋਰਾ ਟਿਕੜੇ ਸੰਧੂਰੀ ਰੰਗ ਦਾ ਉਹਦੇ ਨੈਣਾ ਚ ਗੁਲਾਬੀ ਡੋਰਾ ਨੀ ਇੱਕੋ ਗੱਲ ਮਾੜੀ ਉਸਦੀ ਨੀ ਇੱਕੋ ਗੱਲ ਮਾੜੀ ਉਸਦੀ ਲਾਈ ਲਗਨੂ ਹੈ ਮਾਂ ਨੇ ਵਿਗਾੜਿਆ ਨੀ ਇੱਕ ਮੇਰੀ ਅੱਖ ਕਾਸ਼ਨੀ ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ ਸ਼ੀਸ਼ੇ ਨੂੰ ਤਰੇੜ ਪੈ ਗਈ ਵਾਲ ਵਾਉਂਦੀ ਨੇ ਧਿਆਨ ਜਦੋਂ ਮਾਰਿਆ ਨੀ ਇੱਕ ਮੇਰੀ ਅੱਖ ਕਾਸ਼ਨੀ ਇਸ ਗੀਤ ਨਾਲ ਤਾਂ ਹਰ ਨੂੰ ਰਿਲੇਟ ਕਰਦੀ ਹੋਣੀ ਹੈ ਸੱਸ ਨੂੰ ਦੇ ਮੈਨੇ ਤਾਂ ਬਟਾਲਵੀ ਸਾਹਿਬ ਦੀ ਸ਼ਾਇਰੀ ਵਾਂਗ ਅਮਰ ਹੀ ਹਨ ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ ਅੱਜ ਅਸੀਂ ਗੱਲ ਕਰ ਰਹੇ ਹਾਂ ਕਾਵ ਦੀ ਦੁਨੀਆ ਦੇ ਅਜਿਹੇ ਨਗੀਨੇ ਦੀ ਜੋ ਚਮਕਿਆ ਤਾਂ ਬਹੁਤ ਥੋੜੇ ਚਿਰ ਲਈ ਪਰ ਅਜਿਹੀ ਚਮਕ ਛੱਡ ਗਿਆ ਕਿ ਇਹਨਾਂ ਦੇ ਲਿਖਣ ਦੀ ਅਦਾ ਅੱਜ ਵੀ ਸਾਡੇ ਜ਼ਿਹਨ 'ਚ ਗੂੰਜਦੀ ਹੈ ਸ਼ਿਵ ਕੁਮਾਰ ਬਟਾਲਵੀ ਸਾਹਿਬ ਪੰਜਾਬੀ ਸ਼ਾਇਰੀ ਦੀ ਦੁਨੀਆ ਨੂੰ ਇਹਨਾਂ ਨੇ ਆਪਣੀਆਂ ਕਵਿਤਾਵਾਂ ਅਤੇ ਸ਼ੇਰਾਂ ਦੀ ਦੌਲਤ ਨਾਲ ਮਾਲਾ ਮਾਲ ਜੋ ਕਰ ਦਿੱਤਾ ਅੱਗੇ ਪੇਸ਼ ਹੈ ਸੁਰਿੰਦਰ ਕੌਰ ਜੀ ਦੀ ਆਵਾਜ਼ ਵਿੱਚ ਅੱਖੀਆਂ 'ਚ ਤੂੰ ਵਸਦਾ ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ ਇਨ੍ਹਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾਵੇ ਅੱਖੀਆਂ 'ਚ ਤੂੰ ਵਸਦਾ ਇਨ੍ਹਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾਵੇ ਅੱਖੀਆਂ 'ਚ ਤੂੰ ਵਸਦਾ ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਦੁਨੀਆਂ 'ਚ ਨਾ ਤੇਰਾ ਅੱਖੀਆਂ 'ਚ ਤੂੰ ਵੇ ਅੱਖੀਆਂ 'ਚ ਤੂੰ ਵੇ ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ ਹਾਸਿਆਂ 'ਚ ਤੂੰ ਹੱਸਦਾ ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ
हासिया च तू हसदा चन्ना नेड़े नेड़े आया तू अखियां दे राइयां के दिल च समाया तू दिल च समाया तू जदों पुछनियां प्यार दियां गल्लां वे हौली हौली तू दसदा इन्ना अखियां पावा किवें कजलावे अखियां च तू वसदा मसा मसा जिंदड़ी मैं प्यार विच रंगी वे मसा जिंदड़ी मैं प्यार विच रंगी वे अज मैनू जापदा मैं तेरे नाल मंगी वे तेरे नाल मंगी वे अज खुशियां दा हो गया सवेरा वे गम साथों दूर नसदा इन्ना अखियां च पावां किवें कजलावे अखियां च तू वसदा इन्ना अखियां च पावां किवें कजलावे इन्ना अखियां च पावां किवें कजलावे अखियां च तू वसदा वे अखियां च तू वसदा ओए अखियां च तू वसदा। मैं उम्मीद करनी हां तुसी वीकेंड क्लासिक रेडियो शो दे इस एपिसोड नू एंजॉय कर रहे होगे। इस वीडियो नू जरूर लाइक करो ते अपने दोस्तां ते परिवार नाल इस एपिसोड नू शेयर करो। ओ वी ता मजे लैन ते सारे गामा पंजाबी यूट्यूब चैनल नू सब्सक्राइब करना बिल्कुल ना भुलियो। दिन चढ़िया तेरे रंग वरगा आज दिन चढ़िया तेरे रंग वरगा तेरे चूमण पिछली संग वरगा है किरणा दे विच नशा जिहा किस छींबे सप दे डंग वरगा ओ आज दिन चढ़िया है तेरे रंग वरगा मैनू अमर जहां विच कर दे मेरी मौत दा जुर्म कबूल करे मेरा कर्ज तली ते तर दे इस धुप दे पीले कागज ते दो हरफ रसीदी कर दे ओ आज दिन चढ़िया आज दिन चढ़िया है तेरे रंग वरगा
ਨਹੀਂ ਚਾਹੁੰਦਾ ਅੱਜ ਦਾ ਗੋਰਾ ਦਿਨ ਅਣੀ ਆਈ ਮੌਤ ਨਾ ਮਰ ਜਾਵੇ ਮੈਂ ਚਾਹੁੰਦਾ ਇਸ ਦੇ ਚਾਨਣ ਤੋਂ ਹਰ ਰਾਤ ਕੁਲੈਣੀ ਡਰ ਜਾਵੇ ਮੈਂ ਚਾਹੁੰਦਾ ਕਿਸੇ ਤਿਜੋਰੀ ਦਾ ਸੱਪ ਬਣ ਕੇ ਮੈਨੂੰ ਲੜ ਜਾਵੇ ਜੋ ਕਰਜ਼ ਮੇਰਾ ਹੈ ਸਮਿਆਂ ਸਿਰ ਉਹ ਬੇਸ਼ੱਕ ਸਾਰਾ ਮਰ ਜਾਵੇ ਪਰ ਦਿਨ ਤੇਰੇ ਅੱਜ ਰੰਗ ਵਰਗਾ ਤਾਰੀਖ ਮੇਰੇ ਨਾ ਕਰ ਜਾਵੇ ਉਹ ਅੱਜ ਦਿਨ ਚੜਿਆ ਤੇਰੇ ਰੰਗ ਵਰਗਾ ਅੱਜ ਦਿਨ ਚੜਿਆ ਤੇਰੇ ਚੁੰਮਣ ਪਿਛਲੀ ਸੰਗ ਵਰਗਾ ਹੈ ਕਿਰਨਾਂ ਦੇ ਵਿੱਚ ਨਸ਼ਾ ਜਿਹਾ ਕਿਸੇ ਸ਼ੀਂਦੇ ਸੱਪ ਦੇ ਡੰਗ ਵਰਗਾ ਉਹ ਅੱਜ ਦਿਨ ਚੜਿਆ ਤੇਰੇ ਰੰਗ ਵਰਗਾ ਅੱਜ ਦਿਨ ਚੜਿਆ ਕਿਸੇ ਵੀ ਸ਼ਾਇਰ ਨੂੰ ਜੇ ਤੁਸੀਂ ਕਦੀ ਨੋਟਿਸ ਕੀਤਾ ਹੋਵੇ ਅਲੱਗ ਹੀ ਦੁਨੀਆ 'ਚ ਰਹਿੰਦੇ ਨੇ ਉਹ ਬਚਪਨ ਵਿੱਚ ਜਦ ਬਟਵਾਰੇ ਤੋਂ ਬਾਅਦ ਬਟਾਲਵੀ ਸਾਹਿਬ ਦਾ ਪਰਿਵਾਰ ਬਟਾਲਾ ਗੁਰਦਾਸਪੁਰ ਵਿਖੇ ਸ਼ਿਫਟ ਹੋਇਆ ਤਾਂ ਇਹਨਾਂ ਦੇ ਪਿਤਾ ਜੀ ਉੱਥੇ ਪਟਵਾਰੀ ਲੱਗ ਗਏ ਸੀ ਅਤੇ ਇਹਨਾਂ ਨੂੰ ਸਕੂਲ 'ਚ ਪਾਇਆ ਗਿਆ ਪਰ ਬਹੁਤਾਂ ਵਾਰੀ ਹੁੰਦਾ ਇਹ ਸੀ ਕਿ ਇਹ ਸਕੂਲ 'ਚੋਂ ਫਰਲੋ ਮਾਰ ਕੇ ਖੇਤਾਂ 'ਚ ਨਦੀ ਕੋਲੇ ਜਾਂ ਪੇੜਾਂ ਥੱਲੇ ਲੰਮੇ ਪਏ ਅਤੇ ਆਪਣੇ ਖਿਆਲਾਂ ਵਿੱਚ ਹੀ ਖੋਏ ਪਾਏ ਜਾਂਦੇ ਕੁਦਰਤ ਨਾਲ ਇਹਨਾਂ ਨੂੰ ਬਹੁਤ ਲਗਾਵ ਸੀ ਤੇ ਉਸਦਾ ਸ਼ਾਇਰੀ ਤੇ ਪ੍ਰਭਾਵ ਵੀ ਖੂਬ ਵੇਖਣ ਨੂੰ ਮਿਲਿਆ ਪਰ ਇਹਨਾਂ ਦੀ ਸ਼ਾਇਰੀ ਪਿੱਛੇ ਕਾਰਨ ਕੀ ਸੀ ਕੀ ਕੋਈ ਦੁੱਖ ਜਾਂ ਸਦਮਾ ਕੀ ਸੀ ਇਹਨਾਂ ਦੀ ਸ਼ਾਇਰੀ ਦੇ ਪਿੱਛੇ ਕਿੱਸਾ ਇਸ ਬਾਰੇ ਗੱਲ ਇਹਨਾਂ ਗੀਤਾਂ ਤੋਂ ਬਾਅਦ ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ ਨਵਾਇਆ
ਕਰ ਚਿੰਦਾ ਨੀ ਸਾਡਾ ਹੱਥ ਗਿਆ ਕੁਮਲਾਇਆ ਚੋਰੀ ਕੁੱਟਾ ਤਾਂ ਉਹ ਖਾਂਦਾ ਨਹੀਂ ਅਸਾਂ ਦਿਲ ਦਾ ਮਾਸ ਖਵਾਇਆ ਇੱਕ ਉਡਾਰੀ ਐਸੀ ਮਾਰੀ ਇੱਕ ਉਡਾਰੀ ਯਾਰ ਬਣਾਇਆ। ਸਾਡਾ ਇਹ ਐਪੀਸੋਡ ਪਸੰਦ ਆਇਆ, ਇਸ ਵੀਡੀਓ ਨੂੰ ਆਫਲਾਈਨ ਸੇਵ ਕਰੋ ਤੇ ਵੇਖੋ ਕਦੇ ਵੀ ਕਿਤੇ ਵੀ। ਕਿੰਨਾ ਨੇ ਲੈ ਜਾਣੀਆਂ ਓ ਹਾਇਓ ਮੇਰੇ ਡਾਡਿਆ ਰੱਬਾ ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਹੋਏ ਕਬੂਤਰ ਬੋਲੇ ਓ ਬਾਬਲ ਤੇਰੇ ਮਹਿਲਾਂ ਵਿੱਚੋਂ ਸੱਤ ਰੰਗੀਆਂ ਕਬੂਤਰ ਬੋਲੇ ਲਾਡੋ ਪਰਦੇਸਣ ਹੋਈ ਓ ਬਾਬਲ ਤੇਰੇ ਮਹਿਲਾਂ ਵਿੱਚੋਂ ਤੇਰੀ ਲਾਡੋ ਪਰਦੇਸਣ ਹੋਈ ਓਏ ਤੋੜ ਕੇ ਕੱਚਾ ਦੁੱਧ ਪੀਤਾ ਓ ਇਹਨਾਂ ਸਕੀਆਂ ਪਾਪੀਆਂ ਨੇ ਡੋਲਾ ਤੋੜ ਕੇ ਕੱਚਾ ਦੁੱਧ ਪੀਤਾ ਹੈ ਚੁਬਾਰੇ ਦੀਆਂ ਹਲੀਆਂ ਓ ਮਾਵਾਂ ਤੀਆਂ ਮਿਲਣ ਲੱਗੀਆਂ ਚਾਰੇ ਕੰਧਾਂ ਨੇ ਚੁਬਾਰੇ ਦੀਆਂ ਹਲੀਆਂ ਹੈ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋ ਖੁਸ਼ਬੂ ਦੇ ਨਾਲ। ਕਹਿੰਦੇ ਨੇ ਸ਼ਾਇਰ ਕੋਈ ਹਾਦਸਾ ਹੋਣ ਤੇ ਹੀ ਬਣਦਾ ਹੈ, ਯਾ ਮੁਹੱਬਤ ਯਾ ਦੁੱਖ ਯਾ ਕੋਈ ਮਾਯੂਸੀ। ਪਰ ਸ਼ਿਵ ਕੁਮਾਰ ਬਟਾਲਵੀ ਜੀ ਇਹ ਨਹੀਂ ਮੰਨਦੇ ਸੀ। ਆਖਦੇ ਕਿ ਮੈਨੂੰ ਤਾਂ ਇਹਨਾਂ 'ਚੋਂ ਕੁਝ ਨਹੀਂ ਹੋਇਆ, ਨਾ ਕੋਈ ਦੁੱਖ ਨਾ ਕੋਈ ਪਰੇਸ਼ਾਨੀ ਅਤੇ ਮੁਹੱਬਤ। ਕਈ ਔਰਤਾਂ ਨੇ ਕੋਸ਼ਿਸ਼ ਕੀਤੀ ਪਰ ਇਹਨਾਂ ਨੇ ਕਦੀ ਮਨਜ਼ੂਰੀ ਹੀ ਨਹੀਂ ਦਿੱਤੀ। ਕਹਿੰਦੇ ਸੀ ਬਸ ਕਦੇ ਪੂਰੀ ਤਸਵੀਰ ਹੀ ਨਹੀਂ ਬਣੀ, ਕਿਸੇ ਦੇ ਵਾਲ, ਕਿਸੇ ਦੀਆਂ ਉਂਗਲੀਆਂ, ਕਿਸੇ ਦੇ ਹੋਂਠ, ਬਸ ਇੰਨਾ ਹੀ ਦਿਲ ਜੋੜਿਆ ਉਹਨਾਂ ਨੇ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ।
पट्ठी वालिए चंबे दिए डालिए पट्ठी वालिए चंबे दिए डालिए पीड़ा दा परागा पुन दे नी पट्ठी वालिए तैनू दया हंजुआं दा पाड़ा नी पीड़ा दा परागा पुन देनी पट्ठी वालिए तैनू दया हंजुआं दा पाड़ा नी पीड़ा दा परागा पुन देनी पट्ठी वालिए पट्ठी वालिए चंबे दिए डालिए पट्ठी वालिए चंबे दिए डालिए नि दुखां दा परागा पुन देनी पट्ठी वालिए चीख चिहाड़ानी पीड़ा दा परागा पुन देनी पट्ठी वालिए छेती छेती करी मैं ते जाना बड़ी दूर नी छेती छेती करी मैं ते जाना बड़ी दूर नी जिथे मेरे हाणियां दा टुर गया पूरनी उस पिंड दा सुनी देरा माड़ा नी पीड़ा दा परागा पुन देनी पट्ठी वालिए मेरी वारी पत्तियां दी पंड सिली हो गई मेरी वारी पत्तियां दी पंड सिली हो गई मिट्टी दी कड़ाही तेरी तनू पीली हो गई तेरे सेक नू की वजे आ तुगाड़ा नी पीड़ा दा परागा पुन देनी पट्ठी वालिए मिठा तापनी जंज सावा दी दरुस गया लाड़ा नी पीड़ा दा परागा पुन देनी पट्ठी वालिए तैनू दया हंजुआं दा पाड़ा नी पीड़ा दा परागा पुन देनी पट्ठी
ਵਾਲੀਏ ਪੀੜਾਂ ਦਾ ਪਰਾਗਾ ਪੁੰਨ ਦੇ ਨੀ ਪੱਠੀ ਪੀੜਾਂ ਦਾ ਪਰਾਗਾ। ਮੈਨੂੰ ਬਹੁਤ ਮਜ਼ਾ ਆਉਂਦਾ ਹੈ ਜਦ ਤੁਸੀਂ ਵੀ ਸਾਨੂੰ ਕੁਝ ਕਹਿੰਦੇ ਹੋ। ਆਪਣਾ ਅਨਮੋਲ ਫੀਡਬੈਕ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਥੱਲੇ ਵਾਲੇ ਸੈਕਸ਼ਨ ਵਿੱਚ ਕਮੈਂਟ ਕਰੋ ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਹਰ ਐਪੀਸੋਡ ਨੂੰ ਤੁਹਾਡੇ ਲਈ ਹੋਰ ਮਨੋਰੰਜਕ ਬਣਾਉਣ ਲਈ। ਤੁਸੀਂ ਹੁਣੇ ਸੁਣਿਆ ਬਟਾਲਵੀ ਜੀ ਦਾ ਲਿਖਿਆ, ਸਿਮਰਜੀਤ ਕੌਰ ਜੀ ਦਾ ਗਾਇਆ ਸੁਨਹਿਰਾ ਗੀਤ ਡਾਚੀ ਵਾਲਿਆ। ਤੇ ਅੱਗੇ ਇੱਕ ਹੋਰ ਸੁਨਹਿਰੀ ਆਵਾਜ਼ ਨਾਲ ਛੱਡ ਕੇ ਜਾਵਾਂਗੀ, ਸੁਰਿੰਦਰ ਕੌਰ ਜੀ ਦਾ ਗਾਇਆ ਵਾਸਤਾ ਹੈ ਮੇਰਾ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ। ਲੱਗੀ ਤੇਰੀ ਦੀਦ ਦੀਵੇ ਤੇ
ਇੱਕ ਘੁੱਟ ਜਾਣਨੀ ਪਿਆ ਵੇ ਬਸ ਤਾਈ ਮੇਰਾ ਮੇਰੇ ਦਿਲਾਂ ਦੇ ਤੇਰੀ ਆਈ ਸਾਡੇ ਵੇੜੇ ਵੇ ਦਿੱਤੇ ਅਸਾਂ ਪਲੰਗ ਵਿਛਾ ਦਿੱਤੇ ਅਸਾਂ ਪਲੰਗ ਵਿਛਾ ਮਿੱਠੀ ਮਿੱਠੀ ਮੈਂ ਚਾਂਦੀਆਂ ਦੀ ਪੈਰਾਂ ਦੇ ਅੱਧੀ ਰਾਤੀ ਗਈ ਉਹ ਜਗਾ ਮੇਰੇ ਦਿਲਾਂ ਦੇ ਮੇਰੂ ਕਰਨੀਆਂ ਤੁਸੀਂ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਦੇ ਇਸ ਐਪੀਸੋਡ ਨੂੰ ਇੰਜੋਏ ਕਰ ਰਹੇ ਹੋਗੇ। ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਅਤੇ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਇਸ ਐਪੀਸੋਡ ਨੂੰ ਸ਼ੇਅਰ ਕਰੋ। ਉਹ ਵੀ ਤਾਂ ਮਜ਼ੇ ਲੈਣ ਅਤੇ ਸਾਰੇ ਗਾਮਾ ਪੰਜਾਬੀ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮੇਰਾ ਗੀਤ ਕਿਸੇ ਨਾ ਗਾਣਾ ਇਹ ਮੇਰਾ ਗੀਤ ਕਿਸੇ ਨਾ ਗਾਣਾ ਇਹ ਮੇਰਾ ਗੀਤ ਮੈਂ ਆਪੇ ਗਾ ਕੇ ਪਲਕੇ ਹੀ ਮਰ ਜਾਣਾ ਇਹ ਮੇਰਾ ਗੀਤ ਕਿਸੇ ਨਾ ਗਾਣਾ
ए मेरा गीत तरत तू मैला सूरज जेड पुराना कोट जन्म तू पया असानू इसदा बोल हंडाना और किसे दी चाह नकाई इसनू होटी लाना एता मेरे नाल जन्मया नाल बहिश्ती जाना ए मेरा गीत किसे ना गाना ते मेरे गीत ने दोहा जद पढ़ के मर जाना बिरहों दे कर जाइया सानू कबरी लभण आउना सबना सैया एक आवाजे मुखों बोल अलाना किसे किसे दे लेखी हुंदा एडा दर्द कमाना ए मेरा गीत किसे नहीं गाना ए मेरा गीत मैं आपे गा के पलके ही मर जाना ए मेरा गीत किसे ना गाना ਤੁਹਾਨੂੰ ਪਤਾ ਹੀ ਹੈ ਸ਼ਾਇਰੀ ਸਮਝਣ ਲਈ ਸਿਆਲਪੁਣੇ ਦੀ ਲੋੜ ਹੁੰਦੀ ਹੈ ਅਤੇ ਸੋਚੋ ਆਪਣੇ ਅਹਿਸਾਸ ਨੂੰ ਸ਼ਬਦਾਂ 'ਚ ਪਿਰੋ ਕੇ ਇਸ ਨੂੰ ਲਿਖਣ ਲਈ ਕਿੰਨੇ ਸਿਆਲਪੁਣੇ ਅਤੇ ਕਿੰਨੀ ਡੂੰਘੀ ਸੋਚ ਚਾਹੀਦੀ ਹੋਏਗੀ ਜਮਾਂ 25 ਸਾਲਾਂ ਦੀ ਉਮਰ 'ਚ ਸ਼ਿਵ ਕੁਮਾਰ ਬਟਾਲਵੀ ਸਾਹਿਬ ਕਾਵਿ ਸਾਹਿਤ ਦੇ ਲਿਵਿੰਗ ਲੈਜੈਂਡ ਮਾਣੇ ਗਏ 28 ਸਾਲ ਦੇ ਹੀ ਸਨ ਜਦ ਉਹਨਾਂ ਨੂੰ ਭਾਰਤ ਦੇ ਸਭ ਤੋਂ ਵੱਡੇ ਲਿਟਰੇਰੀ ਅਵਾਰਡ ਨਾਲ ਨਵਾਜ਼ਿਆ ਗਿਆ ਦ ਸਾਹਿਤ ਅਕੈਡਮੀ ਅਵਾਰਡ ਇੰਨਾ ਵੱਡਾ ਪੜਾਵ ਇੰਨੇ ਥੋੜ੍ਹੇ ਸਮੇਂ 'ਚ ਪਾਉਣਾ ਕੋਈ ਛੋਟੀ ਗੱਲ ਨਹੀਂ ਹੈ ਅੱਗੇ ਪੇਸ਼ ਹੈ ਗੀਤ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ ਮਹਿੰਦਰ ਕਪੂਰ ਜੀ ਦੀ ਆਵਾਜ਼ ਵਿੱਚ ਸੁਣਦੇ ਰਹੋ ਸਾਡੇ ਨਾਲ ਬਣੇ ਰਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ ਸਾਨੂੰ ਲੱਖਾਂ ਦਾ ਤਨ ਲੱਭੇ
ਸੀ ਹੱਥਾਂ ਦੀਆਂ ਚਾਰ ਲਕੀਰਾਂ ਦਾ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ ਸਾਡਾ ਨਦੀਓਂ ਵਿਛੜਿਆ ਨੀਰਾਂ ਦਾ ਸਾਡੀ ਸੌਂਕਣ ਸੀ ਤਦਬੀਰਾਂ ਸਾਥੋਂ ਨਾ ਹੋਈਆਂ ਤਕਦੀਰ ਤਾਂ ਸਾਡੀ ਸੌਂਕਣ ਸੀ ਤਦਬੀਰਾਂ ਸਾਥੋਂ ਨਾ ਹੋਈਆਂ ਤਦਬੀਰਾਂ ਸਾਥੋਂ ਨਾ ਹੋਈਆਂ ਨਾ ਚੰਗ ਛੁੱਟਿਆ ਨਾ ਕੰਨ ਪਾਟੇ ਚੁੰਡ ਲੰਘ ਗਿਆ ਇੰਜ ਹੀਰਾਂ ਦਾ ਕੀ ਹਾਲ ਫਕੀਰਾਂ ਦਾ ਸਾਡਾ ਨਦੀਓਂ ਵਿਛੜਿਆ ਨੀਰਾਂ ਦਾ ਆਖ ਸਦੀਂਦੇ ਨੇ ਮੈਂ ਦਰਦ ਨੂੰ ਕਾਬਾ ਕਹਿ ਬੈਠਾ ਰੱਬ ਨਾ ਰੱਖ ਬੈਠਾ ਪੀੜਾਂ ਦਾ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ ਸਾਡਾ ਨਦੀਓਂ ਵਿਛੜਿਆ ਨੀਰਾਂ ਦਾ ਸਾਡਾ ਨਦੀਓਂ ਵਿਛੜਿਆ ਨੀਰਾਂ ਸਾਡਾ ਇਹ ਐਪੀਸੋਡ ਪਸੰਦ ਆਇਆ ਇਸ ਵੀਡੀਓ ਨੂੰ ਆਫਲਾਈਨ ਸੇਵ ਕਰੋ ਤੇ ਵੇਖੋ ਕਦੇ ਵੀ ਕਿਤੇ ਵੀ ਕਿੰਨੀ ਪੀਤੀ ਤੇ ਕਿੰਨੀ ਵਾਰ
हिसाब ले बैठा मैनू ए हो हिसाब ले बैठा रंग गोरा गुलाब रंग गोरा
ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ। ਸ਼ਾਇਰਾਂ ਨੇ ਸ਼ਾਇਰੀ ਕਈ ਵਿਸ਼ਿਆਂ 'ਤੇ ਕੀਤੀ, ਪਰ ਬਹੁਤ ਘੱਟ ਹਨ ਜਿਨ੍ਹਾਂ ਨੇ ਕੁਦਰਤ ਅਤੇ ਉਸ ਦੀ ਖੂਬਸੂਰਤੀ ਨੂੰ ਲਫ਼ਜ਼ਾਂ ਵਿੱਚ ਪਿਰੋਇਆ ਹੋਵੇ। ਸ਼ਿਵ ਕੁਮਾਰ ਬਟਾਲਵੀ ਲਈ ਤਾਂ ਇਹ ਵੀ ਕਹਿ ਸਕਦੇ ਹਾਂ ਕਿ ਇਹਨਾਂ ਦੀ ਪੋਇਟਰੀ ਨੇ ਪੰਜਾਬ ਦੇ ਖੇਤਾਂ, ਨਦੀਆਂ, ਹਰਿਆਲੀ, ਜੀਵਨ ਨੂੰ ਇੱਕ ਲੜੀ 'ਚ ਪਿਰੋਤਾ। ਹੋਰਨਾਂ ਕਵੀਆਂ 'ਚੋਂ ਮੇਰਾ ਖਿਆਲ ਹੈ ਸਿਰਫ ਕਵੀ ਮੋਹਨ ਸਿੰਘ ਜੀ ਹੀ ਸੀਗੇ ਜਿਨ੍ਹਾਂ ਕੋਲ ਅਜਿਹਾ ਗੁਣ ਸੀ। ਅੱਗੇ ਪੇਸ਼ ਹੈ ਗੀਤ ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ, ਬਾਕੀ ਗੱਲਾਂ ਉਸ ਤੋਂ ਬਾਅਦ। ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ। ਅੱਜ ਫੇਰ ਦਿਲ ਗਰੀਬ ਇੱਕ ਪਾਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ। ਅੱਜ ਫੇਰ ਦਿਲ ਗਰੀਬ ਇੱਕ ਪਾਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ, ਇੱਕ ਹੋਰ ਹਾਦਸਾ। ਹੋਈ ਹੈ ਦਰਦ ਦਾ ਕੋਈ ਜਾਮ ਪੀਤਿਆਂ, ਕੋਈ ਜਾਮ ਪੀਤਿਆਂ, ਮੁਦਤ ਹੋਈ ਹੈ ਦਰਦ ਦਾ ਕੋਈ ਜਾਮ ਪੀਤਿਆਂ, ਕੋਈ ਜਾਮ ਪੀਤਿਆਂ। ਪੀੜਾਂ ਚੋਂ ਹੰਝੂ ਖੋਲ ਕੇ ਦੇ ਜਾ ਦੋ ਆਤਸ਼ਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ, ਇੱਕ ਹੋਰ ਹਾਦਸਾ। ਕਾਗਜ਼ ਦੀ ਕੋਰੀ ਰੀਝ ਹੈ ਚੁੱਪ ਚਾਪ ਵੇਖਦੀ, ਚੁੱਪ ਚਾਪ ਵੇਖਦੀ, ਕਾਗਜ਼ ਦੀ ਕੋਰੀ ਰੀਝ ਹੈ ਚੁੱਪ ਚਾਪ ਵੇਖਦੀ, ਚੁੱਪ ਚਾਪ ਵੇਖਦੀ। ਸ਼ਬਦਾਂ ਦੇ ਥਲ ਚੋਂ ਭਟਕਦਾ ਗੀਤਾਂ ਦਾ ਕਾਫਲਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ। ਅੱਜ ਫੇਰ ਦਿਲ ਗਰੀਬ ਇੱਕ ਪਾਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ, ਇੱਕ ਹੋਰ ਹਾਦਸਾ। ਤੁਰਨਾ ਮੈਂ ਚਾਂਦਾ ਪੈਰ 'ਚ ਕੰਡੇ ਦੀ ਲੈ ਕੇ ਪੀੜ, ਕੰਡੇ ਦੀ ਲੈ ਕੇ ਪੀੜ, ਤੁਰਨਾ ਮੈਂ ਚਾਂਦਾ ਪੈਰ 'ਚ ਕੰਡੇ ਦੀ ਲੈ ਕੇ ਪੀੜ, ਕੰਡੇ ਦੀ ਲੈ ਕੇ ਪੀੜ। ਦੁੱਖ ਤੋਂ ਕਬਰ ਤੱਕ ਦੋਸਤਾ ਜਿੰਨਾ ਵੀ ਫਾਸਲਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ, ਇੱਕ ਹੋਰ ਹਾਦਸਾ। ਅੱਜ ਫੇਰ ਦਿਲ ਗਰੀਬ ਇੱਕ ਪਾਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ, ਇੱਕ ਹੋਰ ਹਾਦਸਾ, ਇੱਕ ਹੋਰ ਹਾਦਸਾ, ਇੱਕ ਹੋਰ ਹਾਦਸਾ। ਮੈਨੂੰ ਬਹੁਤ ਮਜ਼ਾ ਆਉਂਦਾ ਹੈ ਜਦ ਤੁਸੀਂ ਵੀ ਸਾਨੂੰ ਕੁਝ ਕਹਿੰਦੇ ਹੋ। ਆਪਣਾ ਅਨਮੋਲ ਫੀਡਬੈਕ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।
ਥੱਲੇ ਵਾਲੇ ਸੈਕਸ਼ਨ ਵਿੱਚ ਕਮੈਂਟ ਕਰੋ ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਹਰ ਐਪੀਸੋਡ ਨੂੰ ਤੁਹਾਡੇ ਲਈ ਹੋਰ ਮਨੋਰੰਜਕ ਬਣਾਉਣ ਲਈ। ਚੜਿਆ ਦਿਉ ਵੇਲੇ
ਇਹ ਗੀਤ ਸੀ ਜਗਜੀਤ ਸਿੰਘ ਜੀ ਦਾ ਗਾਇਆ ਐਲਬਮ ਲੌਂਗ ਦਾ ਲਿਸ਼ਕਾਰਾ ਵਿੱਚੋਂ। ਤੇ ਹੁਣ ਅੱਗੇ ਪੇਸ਼ ਹੈ ਸੁਰਿੰਦਰ ਕੌਰ ਜੀ ਦਾ ਗਾਇਆ ਮਸ਼ਹੂਰ ਗੀਤ ਲੋਕੀ ਪੂਜਨ ਰੱਬ। ਸੁਣ ਕੇ ਆਓ। ਮੁੜ ਕੇ ਗੱਲ ਕਰਾਂਗੇ ਕਿ ਜਦ ਸ਼ਿਵ ਕੁਮਾਰ ਬਟਾਲਵੀ ਜੀ ਆਪਣੀ ਸ਼ਾਇਰੀ ਆਪ ਸੁਣਾਉਂਦੇ ਸੀ ਲਾਈਵ ਆਡੀਅੰਸ ਨੂੰ ਤੇ ਫਿਰ ਕੀ ਅਸਰ ਹੁੰਦਾ ਸੀ ਸਭ ਤੇ, ਕਿਉਂਕਿ ਸਿਰਫ ਪੜ੍ਹਨ ਨਾਲ ਹੀ ਜਦ ਇੰਨਾ ਅਸਰ ਹੁੰਦਾ ਹੈ ਤਾਂ ਲਾਈਵ ਦਾ ਮਜ਼ਾ ਤਾਂ ਕੁਛ ਹੋਰ ਹੀ ਹੁੰਦਾ ਹੋਵੇਗਾ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋ ਖੁਸ਼ਬੂ ਦੇ ਨਾਲ। ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ ਪੂਜਣ ਰੱਬ ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ ਬਿਰਹੜਾ
समझ ना आई दुनिया में दसण आई सानू तख्त बिठाया अज सानू तख्त बिठाया अज वे तेरा बिरहड़ा लोकी पूजन मैं उम्मीद करनी हां तुसी वीकेंड क्लासिक रेडियो शो दे इस एपिसोड नू एंजॉय कर रहे होगे इस वीडियो नू जरूर लाइक करो ते अपने दोस्तां ते परिवार नाल इस एपिसोड नू शेयर करो ओ वी ता मजे लैन ते सारे गामा पंजाबी यूट्यूब चैनल नू सब्सक्राइब करना बिल्कुल ना भुलियो Thank you.
ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋ ਖੁਸ਼ਬੂ ਦੇ ਨਾਲ। ਸ਼ਿਵ ਕੁਮਾਰ ਬਟਾਲਵੀ ਸਾਹਿਬ ਦੇ ਬੋਲ ਕਿਸਨੇ ਨਹੀਂ ਸੁਣੇ? ਜਿਸ ਨੂੰ ਵੀ ਪੰਜਾਬੀ ਭਾਸ਼ਾ ਨਾਲ ਪਿਆਰ ਹੈ ਜਾਂ ਉਸ ਨਾਲ ਰੂਬਰੂ ਹੋਇਆ ਹੈ, ਉਸ ਨੇ ਇਹਨਾਂ ਦੇ ਸ਼ਬਦਾਂ ਨੂੰ ਜ਼ਰੂਰ ਪੜਿਆ ਹੈ। ਪਰ ਇਹਨਾਂ ਦੇ ਬੋਲ ਇਹਨਾਂ ਦੀ ਹੀ ਜ਼ੁਬਾਨੀ ਸੁਣਨ ਦਾ ਸਰੂਰ ਕੁਝ ਹੋਰ ਹੀ ਸੀ। ਜਿਨ੍ਹਾਂ ਨੇ ਸੁਣਿਆ ਹੈ ਦੱਸਦੇ ਨੇ ਕਿ ਜਦ ਇਹ ਆਪਣੇ ਗੀਤ ਤੇ ਸ਼ਾਇਰੀ ਸੁਣਾਉਂਦੇ ਸੀ ਜਾਂ ਗਾਉਂਦੇ ਸੀ, ਇੱਕਦਮ ਚੁੱਪੀ ਹੋ ਜਾਂਦੀ ਸੀ, ਇੰਨੀ ਕਿ ਐਂ ਲੱਗਦਾ ਸੀ ਕਿ ਲੋਕੀ ਸਾਹ ਲੈਣਾ ਹੀ ਭੁੱਲ ਗਏ ਹੋਣ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ। ਰਾਤ ਗਈ ਕਰ ਤਾਰਾ ਤਾਰਾ, ਰਾਤ ਗਈ ਕਰ ਤਾਰਾ ਤਾਰਾ, ਹੋਇਆ ਦਿਲ ਦਾ ਦਰਦ ਅਧਾਰਾ।
ਸਿਖਾ ਹੋਇਆ ਹੰਝੂ ਹੰਝੂ ਅੱਖਾਂ ਹੋਇਆ ਹੰਝੂ ਹੰਝੂ ਦਿਲ ਦਾ ਸ਼ੀਸ਼ਾ ਸਾਡਾ ਇਹ ਐਪੀਸੋਡ ਪਸੰਦ ਆਇਆ ਇਸ ਵੀਡੀਓ ਨੂੰ ਆਫਲਾਈਨ ਸੇਵ ਕਰੋ ਤੇ ਵੇਖੋ ਕਦੇ ਵੀ ਕਿਤੇ ਵੀ ਆਏ ਨੀ ਮੁੰਡਾ ਲੰਬੜਾ ਦਾ ਨੀ ਮੁੰਡਾ ਲੰਬੜਾ ਦਾ ਸੁਬਾ ਸਵੇਰੇ ਉੱਠ ਨਦੀਏ ਜਾਂ ਜਾਣਿਆ ਸੁਬਾ ਸਵੇਰੇ ਉੱਠ ਨਦੀਏ ਜਾਂ ਜਾਣਿਆ ਮਲ ਮਲ ਦਈ ਦੀਆਂ ਫੁੱਟੀਆਂ ਨਹਾਣੀਆਂ ਨੀ ਉਹਦੇ ਪਾਣੀ 'ਚ ਸੁਣੀ ਮਣ ਹਾਸੇ ਆਏ ਨੀ ਮੁੰਡਾ ਲੰਬੜਾ ਦਾ ਨੀ ਮੁੰਡਾ ਲੰਬੜਾ ਦਾ ਮੈਨੂੰ ਹੀਰੇ ਹੀਰੇ ਆਖੇ ਆਏ ਨੀ ਮੁੰਡਾ ਲੰਬੜਾ ਦਾ ਨੀ ਮੁੰਡਾ ਲੰਬੜਾ ਦਾ ਸਵੇਰੇ ਉੱਠ ਖੂਹੇ ਤੇ ਜਾਨੀਆਂ ਸੁਆ ਸੁਆ ਕੜਾ ਜਦ ਟਾਕੇ ਮਿਲਾਨੀਆਂ ਨੀਓ ਲੱਗਾ ਮੇਰੀ ਵੱਖੀ ਸੰਗ ਜਾਪੇ ਆਏ ਨੀ ਮੁੰਡਾ ਲੰਬੜਾ ਦਾ ਨੀ ਮੁੰਡਾ ਲੰਬੜਾ ਦਾ
ਮੈਨੂੰ ਹੀਰੇ ਹੀਰੇ ਆਖੇ ਆਏ ਨੀ ਮੁੰਡਾ ਲੰਬੜਾ ਦਾ ਨੀ ਮੁੰਡਾ ਲੰਬੜਾ ਦਾ ਸੁਗੰਧ ਆਉਂਦੀ ਜਾਪੇ ਹਾਏ ਨੀ ਮੁੰਡਾ ਲੰਬੜਾ ਦਾ ਨੀ ਮੁੰਡਾ ਲੰਬੜਾ ਦਾ ਮੈਨੂੰ ਹੀਰੇ ਹੀਰੇ ਆਖੇ ਹਾਏ ਨੀ ਮੁੰਡਾ ਲੰਬੜਾ ਦਾ ਨੀ ਮੁੰਡਾ ਲੰਬੜਾ ਦਾ ਮੈਨੂੰ ਵਾਂਗ ਸ਼ੁਦਾਇਆ ਚਾਕੇ ਹਾਏ ਨੀ ਮੁੰਡਾ ਲੰਬੜਾ ਦਾ ਨੀ ਮੁੰਡਾ ਲੰਬੜਾ ਦਾ ਨੀ ਮੁੰਡਾ ਲੰਬੜਾ ਦਾ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਵਿੱਚ ਤੁਹਾਡਾ ਫਿਰ ਸਵਾਗਤ ਹੈ। ਤੁਸਾਂ ਹੋ ਖੁਸ਼ਬੂ ਦੇ ਨਾਲ। ਪੰਜਾਬੀ ਕਾਵ ਸਾਹਿਤ ਵਿੱਚ ਤਾਂ ਸ਼ਿਵ ਕੁਮਾਰ ਬਟਾਲਵੀ ਜੀ ਨੇ ਇੱਕ ਵਿਰਾਸਤ ਛੱਡੀ ਹੈ। ਇਹਨਾਂ ਦੇ ਗੀਤ ਕਵਿਤਾਵਾਂ ਹਰ ਤਰ੍ਹਾਂ ਇਸ ਤਰ੍ਹਾਂ ਲੋਕ ਪ੍ਰਸਿੱਧ ਹੋਈਆਂ ਤੇ ਇਸ ਤਰ੍ਹਾਂ ਹਰ ਘਰ ਹਰ ਪਿੰਡ ਵਿੱਚ ਗਾਈਆਂ ਗਈਆਂ ਕਿ ਮੰਨ ਲਓ ਲੱਗਦਾ ਇਹ ਸੀ ਕਿ ਇਹ ਗੀਤ ਨਾ ਹੋ ਕੇ ਲੋਕ ਗੀਤ ਹੋਣ। ਕਲਾਕਾਰ ਨੇ ਆਪਣੀ ਕਲਾ ਨਾਲ ਹਰ ਕਿਸੇ ਦੇ ਦਿਲ ਵਿੱਚ ਘਰ ਕਰ ਲਿਆ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ। ਮੈਨੂੰ ਤੇਰਾ ਸ਼ਬਾਬ ਲੈ ਬੈਠਾ ਰੰਗ ਗੋਰਾ ਗੁਲਾਬ ਲੈ ਬੈਠਾ ਵੇਲ ਜਦ ਵੀ ਮਿਲੀਏ ਫਰਜ਼ਾਂ ਤੋਂ ਵੇਲ ਜਦ ਵੀ ਮਿਲੀਏ ਫਰਜ਼ਾਂ ਤੋਂ ਤੇਰੇ ਮੁਖ ਦੀ ਕਿਤਾਬ ਲੈ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ ਦਿਨ ਦਿਹਾੜੇ ਸ਼ਰਾਬ ਲੈ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਕਿੰਨੀ ਬੀਤੀ ਤੇ ਕਿੰਨੀ ਬਾਕੀ ਹੈ ਕਿੰਨੀ ਬੀਤੀ ਤੇ ਕਿੰਨੀ ਬਾਕੀ ਹੈ ਮੈਨੂੰ ਇਹੋ ਹਿਸਾਬ ਲੈ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਸ਼ਿਵ ਨੂੰ ਇੱਕ ਗਮ ਤੇਹੀ ਪਰੋਸਾ ਸੀ ਸ਼ਿਵ ਨੂੰ ਇੱਕ ਗਮ ਤੇਹੀ ਪਰੋਸਾ ਸੀ ਗਮ ਤੋਂ ਕੋਰਾ ਜਵਾਬ ਲੈ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਰੰਗ ਗੋਰਾ ਗੁਲਾਬ
ਮੈਨੂੰ ਉਮੀਦ ਹੈ ਤੁਸੀਂ ਇਹ ਐਪੀਸੋਡ ਇੰਜੋਏ ਕੀਤਾ। ਵੀਕਐਂਡ ਕਲਾਸਿਕ ਰੇਡੀਓ ਸ਼ੋ ਹਰ ਸ਼ੁੱਕਰਵਾਰ ਸਾਰੇਗਾਮਾ ਪੰਜਾਬੀ ਯੂਟਿਊਬ ਚੈਨਲ ਤੇ ਰਿਲੀਜ਼ ਹੁੰਦਾ ਹੈ। ਪਲੀਜ਼ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਹਰ ਹਫ਼ਤੇ ਮਿਲ ਸਕੀਏ। ਯਾਰੜਿਆ ਰੱਬ ਕਰਕੇ ਮੈਨੂੰ ਪੈਣ ਵਿਰ ਹੋਂਦੇ ਕੀੜੇ ਵੇ, ਯਾਰੜਿਆ ਰੱਬ ਕਰਕੇ ਸੰਦਲੀ ਬੂਹੇ ਜਾਣ ਸਦਾ ਲਈ ਪੀੜੇ ਵੇ ਯਾਰ। ਯਾਦਾਂ ਦਾ ਇੱਕ ਛੰਭ ਮਟੀਲਾ ਸਦਾ ਲਈ ਸੁੱਕ ਜਾਵੇ ਵੇ, ਖਿੜੀਆਂ ਰੂਪ ਮੇਰੇ ਦੀਆਂ ਕਮੀਆਂ, ਆ ਕੋਈ ਟੋਰ ਲਤੀ ਜਦ ਤੇਰਾ ਚੇਤਾ ਆਵੇ ਵੇ, ਐਸਾ ਸਰਦ ਪਰਾਂ ਮੈਂ ਹੋਕਾ, ਟੁੱਟ ਜਾਵਣ ਮੇਰੇ ਬੀੜੇ ਵੇ ਯਾਰੜਿਆ। ਸੰਗਰਾਂਦ ਮੇਰੇ ਕਰ ਕੋਈ ਪੀੜ ਪਰਾਉਣੀ ਆਵੇ ਵੇ ਯਾਰੜਿਆ ਰੱਬ ਕਰਕੇ ਮੈਨੂੰ ਪੈਣ ਬਿਰ ਕੁਮਾਰ ਬਟਾਲਵੀ ਸਾਹਿਬ ਨੇ ਕਦੇ ਜ਼ਿੰਦਗੀ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਸੁਣਾਈਆਂ, ਕਦੇ ਕੜਾ ਰੂਪ ਦਿਖਾ ਕੇ ਦਿਲ ਜ਼ਖਮੀ ਵੀ ਕੀਤਾ। ਇਹਨਾਂ ਦੇ ਛੋਟੇ ਪਰ ਬੇਹੱਦ ਅਸਰਦਾਰ ਕਰੀਅਰ ਦਾ ਅੰਤ ਇਹਨਾਂ ਨਾਲ ਹੀ ਹੋਇਆ। 35 ਸਾਲਾਂ ਦੀ ਹੀ ਉਮਰ ਵਿੱਚ ਇਹ ਫਨਕਾਰ ਸਾਨੂੰ ਆਪਣੇ ਸ਼ਬਦਾਂ ਦੀ ਮਾਲਾ 'ਚ ਪਿਰੋ ਕੇ ਇਸ ਦੁਨੀਆਂ ਤੋਂ ਚੱਲ ਵਸਿਆ। ਅਗਲੇ ਹਫ਼ਤੇ ਫੇਰ ਮਿਲਾਂਗੇ, ਕਿਸੇ ਹੋਰ ਕਲਾਕਾਰ ਨਾਲ ਰੂਬਰੂ ਹੋਵਾਂਗੇ। ਤੁਸੀਂ ਸੁਣ ਰਹੇ ਸੀ ਵੀਕਐਂਡ ਕਲਾਸਿਕ ਰੇਡੀਓ ਸ਼ੋ ਖੁਸ਼ਬੂ ਦੇ ਨਾਲ ਸਾਰੇਗਾਮਾ ਪੰਜਾਬੀ ਯੂਟਿਊਬ ਚੈਨਲ ਤੇ।
लंघिया जा पत न चना दा यार लंघिया जा पत न चना दा सिर सदका मैं जावा तेरे ना दा यार लंघिया जा पत न चना दा लंघिया जा पत न चना दा यार लंघिया जा पत न चना दा मेरे काग बने रे उत्ते बोलिया मेरा ततड़ी दा जूड़ा डोलिया यार वे मैं मंदड़ा बोल ना बोलिया वे मैं मंदड़ा बोल ना बोलिया यार लंघ आ जा पतन चना दा ठा माई आवदा हाथ कंगना ते बाही लटकावदा यार सानू रमजान नाल बुलावदा सानू रमजान नाल बुलावदा यार लंघ आ जा पतन चना दा चाहे चंगियां ते चाहे मंदियां यार लंघ आ जा पतन चना दा मैं सुती सा दुपट्टा तान के उठ चले आए मौजा मान के यार मेरी खबर ना लिती वे तू आन के मेरी खबर ना लिती वे तू आन के यार लंघ आ जा पतन चना दा लंघ आ जा पतन चना दा यार लंघ आ जा पतन चना दा आज दिन चढ़िया तेरे रंग वरगा आज दिन चढ़िया